वेखो जे लाड़ा मिल गया तो ब्याह करना या नहीं है पंजाब के लोग फैसला करेंगे। हजे बड़ी दिल्ली दूर है, तेरा मान लो रेते च घबला है, यदा मान लो रेते की कोई रसीद नहीं, ये सुमड़ी में गोमड़ी चोर की दाड़ी च तिनका। मैं तो सीधा खोलता इन्हों के पोतड़े तो मैनू गर्ज कोई नहीं। सूबे के मूड नूं समझदा, अज सवेरे मैं जदों ट्रिब्यून अखबार चखिया उस च माइनिंग की बहुत वड्डी खबर सी, ते मैं एक पंजाबी होण दे नाते पंजाब मॉडल की गल करांगा और तुहानूं पुरानी जिहड़ी मेरी तमन्ना सी उहदे नाल अवगत करांगा कि किस तरह इत्थों निजात मिलेगी। जद तक इह ठेकेदारी सिस्टम है और पंजाब दा जमीर ठेकेदारां नूं वेचिआ है ते ठेकेदार फ्रंटमैन बना के वड्डे लोग पैसे खाण नूं फिरदे है, ईजी मनी आसान पैसे, तद तक पंजाब दा भला नहीं होना। पंजाब स्टेट सैंड माइनिंग कारपोरेशन इहदा इलाज है, डिसबैंडमेंट ऑफ द ठेकेदारी सिस्टम। ठेकेदारी सिस्टम जड़ तो पटना पैना है। तेलंगाना ने जदों ठेकेदारी सिस्टम के नाल पहले साल रेत माइनिंग की सी और उन्होंने अवार्ड मिलिया, देवर द बेस्ट अमंगस्ट द रेस्ट इन द होल कंट्री। ठेकेदारी सिस्टम के नाल उन्होंने 10 करोड़ रुपए कमाए। जदों बैन की ठेकेदारी तो अगले 3 साल 2400 करोड़ रुपए कमाए। यही शराब के ठेके केजरीवाल चला रहा, 75-25 इतने चलते रहे हैं। L1 के लसेंस कि रिकॉर्ड कढ़ लो, अगे बंदा कोई है तो पिछे बंदा कोई चलाउण डिया। रेत उदों पंजाब दे लोकां दे लई सुविधाजनक होएगी जदों ये ठेकेदारी सिस्टम नूं डिसबैंड करके, ये स्टेट का रिसोर्स है, गवर्नर दी उहदे च लिखिआ इट इज़ द रिसोर्स ऑफ द पंजाब गवर्नमेंट, ये साडा रतन है। ठेकेदारी सिस्टम नूं डिसबैंड करके स्टेट की जदों कारपोरेशन बनी और सारा रेता स्टेट दे अंडर लिया गया, स्टॉकयार्ड बनाए गए और उन्हां स्टॉकयार्ड चों कढ़न वाले ट्रक अड रंग दे ते जिहड़े स्टॉकयार्ड तो ऑनलाइन रेते की बुकिंग दे उत्ते छड़ के आने वाले अड रंग दे। देर इज़ नथिंग कॉल्ड दी सैंड माइनिंग माफिया, इट इज़ दी ट्रांसपोर्ट माफिया। रेत चुकनी पैंदी है, टिप्परां च पाउणी पैंदी है, सड़कां भन्नी तुरी जांदे आ, ना रेट है ना डेट है ना वेट है। जिहड़े ट्रकां दे कोलों पर्ची पुछ लो, वह पर्चियां पुरानियां रखी फिरदे आ। जिहड़े पठानकोटों आउंदे आ, वह पठानकोट वाले ट्रकां दे गुंडा टैक्स लैंदे आ, उही माइनिंग माफिया। जे वह 25,000 नूं लिआउंदे आ ट्रक, 5,000 उन्हां तों गुंडा टैक्स लै के 20,000 फिर बचत हुंदी उन्हां नूं। पंजाब मॉडल ये कहता जिहड़ा बंदा बाहरों पठानकोटों रेता लैके आऊगा और पंजाब की धरती से एंटर करूगा, एंट्री पॉइंट के उत्ते GST देगा। ये GST के प्रव्यू तो बाहर है, लेकिन असी GST ला के स्टेट नूं अमीर करांगे। घट तो घट नहीं साल का 300-400 करोड़ रुपया तो उत्थों आएगा, तो 2 तो 3 हज़ार करोड़ रुपया रेत की प्राइस फिक्स करके आएगा। कदे देखिया रेत की प्राइस फिक्सड? पंजाब पिछले 25 साल तो माफिया राज कर रहा, किसी ने रेत की प्राइस फिक्स की है? टूथपेस्ट बिक सकती है बिना प्राइस फिक्स किए? दारू बिकी है कदे बिना प्राइस फिक्स किए? फिर रेत क्यों बिकती है? स्पेसिफिकली इस करके बिकती है भी सप्लाई रोक दो, तो 4,500 की बेचो, 6,000 की बेचो, 10,000 की बेचो, तो 12,000 की बेचो, तो 20,000 की बेचो। यह सुपने वाली गल ही कोई नहीं, ये तो हकीकत, ये तो हकीकत कन्वर्ट करने लिए ठेकेदारी सिस्टम डिसबैंड करो, जिवें तेलंगाना ने किया, जिवें आंध्रा प्रदेश ने किया, जिवें बंगाल ने किया, ऐसे कितने स्टेट ने, हरियाणा ने किया, सारे ने किया। समझ लो मेरी गल, जिन्हें चोर चोर मोरी करनी है वो ठेकेदार ला के अगे
ਕਿਹਦਾ ਕੁੱਕ ਲੱਗਾ ਤੇ ਕਿਹਦਾ ਕੁਛ ਲੱਗਾ ਤੇ ਕਿਹਦਾ ਕੁਛ ਲੱਗਾ ਤੇ ਪਿੱਛੇ ਕੌਣ ਖੜਾ ਹੈ ਤੁਹਾਨੂੰ ਪਤਾ ਹੈ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਪਰ ਸਾਰਿਆਂ ਨੂੰ ਦੁਨੀਆ ਪਤਾ ਹੈ ਇਸ ਕਰਕੇ ਜਦੋਂ ਤੁਸੀਂ ਰੇਟ ਦੀ ਪ੍ਰਾਈਸ ਫਿਕਸ ਕਰੋਗੇ ਦੁਕਾਨ ਤੇ ਕੰਮ ਕਰਨ ਵਾਲੇ ਲੜਕੀ ਨੇ ਦੱਸਿਆ ਕਿ 4-5 ਉਸੇ ਦਿਨ ਵੋਲਿਊਮ ਵੱਧ ਜਾਏਗਾ ਦਿੱਤਾ ਤੇ ਉਹਨਾਂ ਨਾਲ ਦੋ ਰੇਟਾਂ ਇੱਕ ਰੇਟ ਦੇ ਉੱਤੇ ਵਿਕ ਜਾਏਗਾ ਹੋਰ 20 ਸੰ ਜੋ ਕਿ ਮੋਰ ਲੇਕਿਨ ਜਦ ਤੱਕ ਠੇਕੇਦਾਰੀ ਸਿਸਟਮ ਹੈ ਜਿੱਤੇ ਹੀ ਭਾਈ ਨੇ ਤਾਲਾ ਵਗੈਰਾ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਜਿਹਨੇ ਠੇਕਾ ਲੈ ਲਿਆ ਬੰਦੇ ਨੇ ਬੇਸ ਬੈਟ ਮਾਰਤਾ ਭਾਈ ਉਹ ਕਹੇਗਾ ਤੁਹਾਡੇ ਪਿਓ ਦਾ ਰਾਜ ਹੈ ਮੈਂ ਜਿਹੜੇ ਮੈਂ ਰੇਟ ਤੇ ਵੇਚਣੀ ਹੈ ਮੈਂ ਵੇਚਾਂਗਾ ਅੱਛਾ ਇਸੇ ਕਰਕੇ ਰੇਟਾ 3,500 ਨੂੰ ਵੀ ਵੇਖਦਾ 4,500 ਨੂੰ ਵੀ ਵੇਖਦਾ ਕਿੰਨਾ ਕੈਸ਼ ਹੈਗਾ ਗੱਲ ਨੂੰ ਸਮਝ ਲਓ ਕੈਸ਼ ਭਾਈ 5 ਲੱਖ ਇਸ ਕਰਕੇ ਰੋਜ਼ ਹੁੰਦਾ ਕੈਸ਼ ਨਾ ਕਿ ਕੋਈ ਦੇਖੀ ਵਗੈਰਾ ਕੀਤੀ ਉਹਨੇ ਦੇਖੀ ਸਰ ਜਿੱਦਾਂ ਅੱਜ ਰੇਤੇ ਦੀ ਕਾਰਪੋਰੇਸ਼ਨ ਤਾਂ ਕਰਕੇ ਸਟਾਕਯਾਰਡ ਤੋਂ ਅੰਦਰ ਆਂਦਾ ਟਰੱਕ ਪਹਿਲਾਂ ਉਹਨਾਂ ਨੂੰ ਜਾਂ ਕੋਈ ਬਾਈਕ ਵਾਲਾ ਨਹੀਂ ਕਿਸੇ ਨੇ ਮੰਕੀ ਗਿਆ ਪਾਇਆ ਸੀ ਆਨਲਾਈਨ ਪੇਮੈਂਟ ਜਿਹੜੀ ਹੋਣੀ ਹੈ ਜਿੱਤੇ ਛੱਡ ਕੇ ਆਣੀ ਹੈ ਤੋਂ ਆਡਰ ਰੰਗ ਦਾ ਟਰੱਕ ਲੈ ਕੇ ਜਾਏਗਾ ਆਡਾ ਠੇਕੇਦਾਰ ਕਰੀਬ ਕਰੀਬ 60,000 ਤੋਂ 70,000 ਲੋਕਾਂ ਨੂੰ ਨੌਕਰੀ ਵੱਧ ਹੀ ਹੋ ਸਕਦੀ ਹੈ ਘੱਟ ਨਹੀਂ ਹੋ ਸਕਦੀ ਔਰ ਅਕਾਲੀ ਦਲ ਵੇਲੇ ਇੱਕ ਪਾਲਿਸੀ ਲਿਆਂਦੀ ਸੀ ਉਹਨਾਂ ਨੇ ਕਿ ਜਿਹੜੇ ਰੇਤੇ ਦੇ ਵੇਟ ਨਾ ਕੀਤਾ ਹੋਇਆ ਰੇਟ ਨਾ ਹੋਇਆ ਅਤੇ ਡੇਟ ਨਾ ਹੋਈ ਅਸੀਂ ਉਹਨੂੰ ਇੰਪਾਊਂਡ ਕਰਾਂਗੇ ਮੈਂ ਕਹਿੰਦਾ ਸਰਕਾਰੀ ਟਰੱਕ ਦੇ ਜਿਹਦੇ ਰੰਗ ਤੋਂ ਅੱਡ ਟਰੱਕ ਦੇ ਵਿੱਚ ਰੇਤਾ ਫੜਿਆ ਗਿਆ ਅਤੇ 25,000 ਦੇ ਰੇਤੇ ਪਿੱਛੇ ਉਹਨੂੰ 1 ਕਰੋੜ ਦਾ ਟਰੱਕ ਗਵਾਉਣਾ ਪਊ ਇੰਪਾਊਂਡ ਹੋਊ ਅਤੇ ਕਿਸੇ ਨੇ ਗਵਾਉਣਾ ਨਹੀਂ ਇਸ ਕਰਕੇ ਸਮਝ ਲਓ ਕਿ ਬੜੀ ਸਿੱਧੀ ਪਾਲਿਸੀ ਹੈ ਬੜੀ ਸਾਫ਼ ਪਾਲਿਸੀ ਹੈ ਅੱਜ ਜਿਹੜਾ ਰੇਤਾ 4,000 ਨੂੰ 3,000 ਨੂੰ ਤੇ 5,000 ਨੂੰ ਵਿਕਦਾ ਤੇ ਅਕਾਲੀ ਦਲ ਵੇਲੇ 10,000 ਤੋਂ ਉੱਤੇ ਵਿਕਿਆ ਸੀਗਾ ਉਹ ਰੇਤਾ 1,200-1,300-1,400 ਵਿਕੇਗਾ ਟਰਾਂਸਪੋਰਟ ਪਾ ਕੇ 1,500 ਤੋਂ ਉੱਤੇ ਨਹੀਂ ਜਾਏਗਾ ਇਹ ਤੁਹਾਨੂੰ ਜ਼ਬਾਨ ਦਿੰਦਾ ਜਿਸ ਦਿਨ ਪ੍ਰਾਈਸ ਫਿਕਸ ਹੋਈ ਉਸੇ ਦਿਨ ਰੇਟ ਦਾ ਸਾਰਾ ਰੇਡਾ ਮਾਰ ਮਾਰ ਕੇ ਬਾਂਹ ਮਰੋੜੀ ਹੈ ਸਾਡਾ ਪੁਰਾਣਾ ਚੀਫ ਮਿਨਿਸਟਰ ਵੀ ਚਾਹੂੰ ਚਾਹੂੰ ਕਰਦਾ ਸੀ ਰੋਜ਼ ਹੁੰਦਾ ਕੈਸ਼ ਇਹਨਾਂ ਕਿ ਕੋਈ ਡੇਕੀ ਵਗੈਰਾ ਕੀਤੀ ਹੁੰਦੀ ਜਿੱਦਾਂ ਅੱਜ ਸੈਟਰਡੇ ਸੀਗਾ ਨਾ ਅੱਛਾ ਸੋ ਇਸ ਕਰਕੇ ਇਹ ਤੇ ਜ਼ਿਆਦਾ ਹੁੰਦੀ ਹੈ ਜਿੱਤੇ ਪਈ ਆ ਬੰਦੇ ਦੇਖੇ ਕਦੀ ਪਹਿਲਾਂ ਉਹਨਾਂ ਨੂੰ ਜਾਂ ਕੋਈ ਬਾਈਕ ਲੇਕਿਨ ਮੈਂ ਤੁਹਾਨੂੰ ਇੱਕ ਪਾਲਿਸੀ ਦੱਸੀ ਹੈ ਇਹ ਪਾਲਿਸੀ ਪਾਈਪਲਾਈਨ ਚ ਹੈ ਪੰਜਾਬ ਮਾਡਲ ਇਹ ਪਾਲਿਸੀ ਲੈ ਕੇ ਆਏਗਾ ਆਮ ਬੰਦੇ ਨੂੰ ਗਰੀਬ ਬੰਦੇ ਨੂੰ ਮਕਾਨ ਬਣਾਉਣ ਦਾ ਮੌਕਾ ਮਿਲੇਗਾ ਜਿਹੜਾ ਬੰਦਾ 7,000 ਨੂੰ ਰੇਤ ਲੈ ਰਿਹਾ 4,000 ਨੂੰ ਰੇਤ ਲੈ ਰਿਹਾ ਕਿੱਦਾਂ ਮਕਾਨ ਪਾ ਸਕਦਾ ਤੇ ਜਿਹਨੂੰ 1,200 ਨੂੰ ਮਿਲਣੀ ਹੈ ਉਹ ਪਾਏਗਾ ਔਰ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਇਹ ਚੋਰੀ ਕਿਸ ਇੰਤਹਾ ਦੀ ਹੈ ਇਹ ਸਾਡੇ ਲਿਖਿਆ ਹੋਇਆ ਕਿ ਕੋਈ ਸਰਕਾਰੀ ਸੜਕ ਕੋਈ ਸਰਕਾਰੀ ਬਿਲਡਿੰਗ ਕੋਈ ਸਰਕਾਰੀ ਕੰਸਟਰਕਸ਼ਨ ਹੁੰਦੀ ਹੈ ਅਤੇ ਸਰਕਾਰੀ ਖੱਡ ਤੋਂ ਰੇਤਾ ਆਏਗਾ ਔਰ ਉਹਦੀ ਪਰਚੀ ਸਰਕਾਰੀ ਖੱਡ ਤੋਂ ਆਏਗੀ ਲੇਕਿਨ ਅਜੇ ਤੱਕ ਮੈਂ ਇੱਕ ਪਰਚੀ ਨਹੀਂ ਦੇਖੀ ਜੇ ਇੱਕ ਸਿਮੈਂਟ ਦਾ ਥੈਲਾ ਲਾਦਾ ਤਾਂ ਉਹਦੇ ਨਾਲ 4 ਰੇਤੇ ਦੇ ਥੈਲੇ ਲਾਦੇ 1/4 ਅਤੇ ਸਮਿੰਟ ਦੇ ਥੈਲਿਆਂ ਦਾ ਰਿਕਾਰਡ ਹੈਗਾ ਕਢਾ ਲਓ ਜਿੱਥੇ ਜਿੱਥੇ ਸਰਕਾਰੀ ਬਿਲਡਿੰਗ ਬਣੀ ਹੈ ਜਿੱਥੇ ਜਿੱਥੇ ਸਰਕਾਰੀ ਸੜਕ ਬਣੀ ਹੈ ਜਿੱਥੇ ਜਿੱਥੇ ਸਰਕਾਰੀ ਕੰਮ ਹੋਇਆ ਤੁਹਾਡੇ ਕੋਲ ਸਮਿੰਟ ਦੇ ਥੈਲਿਆਂ ਦਾ ਰੇਟ ਤੁਹਾਨੂੰ ਮਿਲ ਜੂਗਾ ਵੀ ਇੰਨੇ ਰੇਟ ਅਤੇ ਭਾਈ ਰੇਤਾ ਕਿਉਂ ਨਹੀਂ ਇਹਦਾ ਮਤਲਬ ਰੇਤੇ 'ਚ ਘਪਲਾ ਇਹਦਾ ਮਤਲਬ ਰੇਤੇ ਦੀ ਕੋਈ ਰਸੀਦ ਨਹੀਂ ਇਹ ਸੁੰਬੜੀ ਮੈਂ ਗੁੰਬੜੀ ਚੋਰ ਦੀ ਦਾੜੀ 'ਚ ਤਿਣਕਾ ਮੈਂ ਤਾਂ ਸਿੱਧਾ ਖੋਲ੍ਹਦਾ ਇਹਨਾਂ ਦੇ ਪੋਤੜੇ ਅਤੇ ਮੈਨੂੰ ਗਰਜ ਕੋਈ ਨਹੀਂ ਡਬਲ ਹੁੰਦੇ ਆ ਅਤੇ ਪੰਜਾਬ ਦੇ ਲੋਕਾਂ ਦਾ ਭਲਾ ਕਰ ਸਕਦੇ ਵੇਖੋ ਵੇਖੋ ਜੇ ਲਾੜਾ ਮਿਲ ਗਿਆ ਅਤੇ ਵਿਆਹ ਕਰਨਾ ਜਾਂ ਨਹੀਂ ਇਹ ਪੰਜਾਬ ਦੇ ਲੋਕ ਫੈਸਲਾ ਕਰਨਗੇ ਹਜੇ ਬੜੀ ਦਿੱਲੀ ਦੂਰ ਹੈ ਲੇਕਿਨ ਇਹ ਹੈ ਕਿ ਜੇ ਲਾੜਾ ਮਿਲਿਆ ਤਾਂ ਵਧਾਈ ਹੈ ਠੀਕ ਹੈ ਹੁਣ ਸਾਡੀ ਹਾਈਕਮਾਂਡ ਸਿਆਣੀ ਹੈ ਉਹ ਜੋ ਕਰੇਗੀ ਪੰਜਾਬ ਦੇ ਹਿੱਤ 'ਚ ਕਰੇਗੀ ਔਰ ਮੈਂ ਭਰੋਸਾ ਰੱਖਦਾ ਪੰਜਾਬ ਦੇ ਲੋਕਾਂ 'ਤੇ ਕਿ ਉਹ ਪੰਜਾਬ ਨੂੰ ਵੋਟਾਂ ਪਾਉਣਗੇ ਪੰਜਾਬ ਦੇ ਮਾਡਲ ਨੂੰ ਵੋਟਾਂ ਪਾਉਣਗੇ ਕਿਸੇ ਏਜੰਡੇ ਨੂੰ ਵੋਟਾਂ ਪਾਉਣਗੇ ਕਿਸੇ ਰੋਡ ਮੈਪ ਨੂੰ ਵੋਟਾਂ ਪਾਉਣਗੇ ਸਿੱਧੂ ਰੋਡ ਮੈਪ ਨਾਲ ਖੜਾ ਸਿੱਧੂ ਪੰਜਾਬ ਦੇ ਲੋਕਾਂ ਦੀ ਤਾਕਤ 5 ਬੰਦਿਆਂ ਦੇ ਪਾਵੇ ਨਾਲ ਬੰਨਣ ਨੂੰ ਨਹੀਂ ਵਾਪਸ ਉਹਨਾਂ ਨੂੰ ਮੋੜਨ ਨੂੰ ਸੂਦ ਸਮੇਤ ਡਿਵੈਲਪਮੈਂਟ ਦੇ ਫਾਰਮ 'ਚ ਸਹੂਲਤ ਦੇ ਫਾਰਮ 'ਚ ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰੀ ਲਈ ਤਬਦੀਲ ਕਰਨ ਦੇ ਫਾਰਮ ਦੇ ਵਿੱਚ ਉੱਥੇ ਖੜਾ ਜੇ ਏਜੰਡਾ ਹੈ ਤਾਂ ਸਿੱਧੂ ਹੈ
जे रोडमैप है तो सिद्धू है, तो जे कल्ली सत्ता हासिल करनी है लारे लप्पे ला के, सिद्धू नहीं। थैंक यू वेरी मच।